ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ। ਅੱਜ ਗੱਲ ਕਰਾਂਗੇ ਕੈਨੇਡਾ ਦੇ ਇੱਕ ਕੌੜੇ ਸੱਚ ਬਾਰੇ। ਕੈਨੇਡਾ ਦੇ ਕੈਮਲੂਪਸ, ਬ੍ਰੈਂਡਨ ਤੇ ਕਾਉਸੈਸਿਸ ਦੇ ਰਿਹਾਇਸ਼ੀ ਸਕੂਲਾਂ ਵਿੱਚ ਬੱਚਿਆਂ ਦੇ ਪਿੰਜਰ ਮਿਲੇ ਨੇ। ਬੱਚਿਆਂ ਦੇ ਪਿੰਜਰ ਮਿਲਣ ਦੀ ਘਟਨਾ ਪਿਛਲੇ ਮਹੀਨੇ ਯਾਨੀ ਕਿ ਮਈ ਮਹੀਨੇ ਤੋਂ ਸਾਹਮਣੇ ਆ ਰਹੀਆਂ ਹਨ, ਜਿਸ ਤੋਂ ਬਾਅਦ ਦੇਸ਼ ਵਿੱਚ ਸ਼ੋਕ ਤੇ ਸਦਮੇ ਦੀ ਲਹਿਰ ਹੈ। ਕੈਨੇਡਾ ਵਿੱਚ ਲਗਾਤਾਰ ਮੂਲ ਬਾਸ਼ਿੰਦਿਆਂ ਦੀਆਂ ਕਬਰਾਂ ਮਿਲਣ ਦਾ ਸਿਲਸਿਲਾ ਜਾਰੀ ਹੈ। ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਇੱਕ ਹੋਰ ਸਾਬਕਾ ਰਿਹਾਇਸ਼ੀ ਸਕੂਲ ਦੇ ਵਿੱਚ 160 ਤੋਂ ਵੱਧ ਬੱਚਿਆਂ ਦੀਆਂ ਕਬਰਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ। ਇਹ ਕੈਨੇਡਾ ਦਾ ਕੌੜਾ ਸੱਚ ਤਾਂ ਹੈ ਹੀ। ਇਹ ਘਟਨਾ ਜਿਹੜੀ ਰੌਂਗਟੇ ਖੜੇ ਤਾਂ ਕਰ ਹੀ ਦਿੰਦੀ ਹੈ, ਉਹ ਇਨਸਾਨੀਅਤ ਤੇ ਸੱਭਿਅਤਾ ਨੂੰ ਵੀ ਦਾਗਦਾਰ ਕਰਦੀ ਹੈ। ਮਈ ਤੋਂ ਲੈ ਕੇ ਹੁਣ ਤੱਕ 1308 ਤੋਂ ਵੱਧ ਸ਼ੱਕੀ ਕਬਰਾਂ ਦਾ ਪਤਾ ਲਗਾਇਆ ਗਿਆ, ਜੋ ਕਿ ਸਾਬਕਾ ਰਿਹਾਇਸ਼ੀ ਸਕੂਲਾਂ ਦੀਆਂ ਥਾਵਾਂ ਨੇੜੇ ਲੱਭੀਆਂ ਗਈਆਂ ਨੇ। ਕੈਮਲੂਪਸ BC ਵਿੱਚ 215, ਕ੍ਰੈਨਬਰੁਕ BC ਦੇ ਵਿੱਚ 182, ਮੈਰੀਵਲ ਸਸਕੈਚੇਵਨ ਵਿੱਚ 751 ਤੇ ਹੁਣ ਨਵੀਆਂ ਕਬਰਾਂ ਮਿਲੀਆਂ ਨੇ 160 ਤੋਂ ਵੱਧ ਪੈਨੇਲੈਕੁਇਟ BC ਦੇ ਵਿੱਚ ਇਹ ਕਬਰਾਂ ਮਿਲੀਆਂ ਨੇ। BC ਦੇ ਦੱਖਣੀ ਖਾੜੀ ਟਾਪੂਆਂ ਨਾਲ ਸੰਬੰਧਿਤ ਪੈਨੇਲੈਕੁਇਟ ਕਬੀਲੇ ਵੱਲੋਂ ਕੀਤੇ ਗਏ ਹੈਰਾਨੀਕੁੰਨ ਖੁਲਾਸੇ ਮੁਤਾਬਕ ਇਸ ਥਾਂ ਤੇ ਕਿਸੇ ਵੇਲੇ ਕੂਪਰ ਆਈਲੈਂਡ ਰੈਜ਼ੀਡੈਂਸ਼ੀਅਲ ਸਕੂਲ ਹੁੰਦਾ ਸੀ। ਅਣਪਛਾਤੀਆਂ ਕਬਰਾਂ ਦੀ ਜਾਣਕਾਰੀ ਦਿੰਦਿਆਂ ਕਬੀਲੇ ਵੱਲੋਂ ਜਾਰੀ ਪੱਤਰ ਵਿੱਚ ਕੂਪਰ ਆਈਲੈਂਡ ਇੰਡਸਟਰੀਅਲ ਸਕੂਲ ਦੀ ਅਸਲੀਅਤ ਬਾਰੇ ਮੁਲਕ ਦੇ ਹਰ ਕੋਨੇ ਤੱਕ ਜਾਣਕਾਰੀ ਪਹੁੰਚਾਉਣ ਦਾ ਸੱਦਾ ਵੀ ਦਿੱਤਾ ਗਿਆ। ਰਿਪੋਰਟ ਦੇ ਮੁਤਾਬਕ ਫਿਲਹਾਲ ਮੂਲ ਬਾਸ਼ਿੰਦਿਆਂ ਦੇ ਇਸ ਕਬੀਲੇ ਵੱਲੋਂ ਇਹ ਨਹੀਂ ਦੱਸਿਆ ਗਿਆ ਕਿ ਬੱਚਿਆਂ ਦੀਆਂ ਕਬਰਾਂ ਬਾਰੇ ਕਿਵੇਂ ਪਤਾ ਲੱਗਿਆ। ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਇਸ ਮਾਮਲੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਕੂਪਰ ਰੈਜ਼ੀਡੈਂਸ਼ੀਅਲ ਸਕੂਲ 1890 ਵਿੱਚ ਖੋਲ੍ਹਿਆ ਗਿਆ ਸੀ ਅਤੇ 1970 ਦੇ ਦਹਾਕੇ ਤੱਕ ਚੱਲਿਆ ਸੀ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਟਵਾ ਦੇ ਵਿੱਚ ਇੱਕ ਵਰਚੁਅਲ ਨਿਊਜ਼ ਕਾਨਫਰੰਸ ਦੇ ਦੌਰਾਨ ਕਿਹਾ, ਮੇਰਾ ਦਿਲ ਪਲੈਨਕੁਇਟ ਕਬੀਲੇ ਤੇ ਕੈਨੇਡਾ ਭਰ ਦੇ ਸਾਰੇ ਦੇਸੀ ਭਾਈਚਾਰਿਆਂ ਦੇ ਲਈ ਹਮਦਰਦੀ ਜ਼ਾਹਿਰ ਕਰਦਾ ਹੈ। ਮੈਂ ਜਾਣਦਾ ਹਾਂ ਕਿ ਇਹਨਾਂ ਨਤੀਜਿਆਂ ਦੇ ਨਾਲ ਉਹ ਦੁੱਖ ਹੋਰ ਗਹਿਰਾ ਹੁੰਦਾ ਹੈ ਜੋ ਪਰਿਵਾਰ, ਬਚੇ ਹੋਏ ਅਤੇ ਸਾਰੇ ਦੇਸੀ ਲੋਕ ਅਤੇ ਕਮਿਊਨਿਟੀ ਪਹਿਲਾਂ ਹੀ ਮਹਿਸੂਸ ਕਰ ਰਹੇ ਹਨ। ਉਹ ਇੱਕ ਸੱਚ ਦੀ ਪੁਸ਼ਟੀ ਕਰਦੇ ਹਨ ਜਿਸ ਨੂੰ ਉਹ ਲੰਮੇ ਸਮੇਂ ਤੋਂ ਚਾਹੁੰਦੇ ਨੇ। ਪਲੈਨਕੁਇਟ ਕਬੀਲੇ ਦੇ ਮੈਂਬਰ ਅਸੀਂ ਇੱਥੇ ਤੁਹਾਡੇ ਲਈ ਹਾਂ। ਉਹਨਾਂ ਨੇ ਮੈਂਬਰਾਂ ਦੇ ਪ੍ਰਤੀ ਹਮਦਰਦੀ ਵੀ ਜ਼ਾਹਿਰ ਕੀਤੀ। My heart breaks for the Penelakut tribe and for all Indigenous communities across Canada. I recognize these findings only deepen the pain that families, survivors, and all Indigenous peoples and communities are already feeling, that they reaffirm a truth that they have long known. To members of the Penelakut tribe, we are here for you. We cannot bring back those who were lost, but we can and we will continue to tell the truth. Just like we will continue to work in partnership with Indigenous peoples to fight discrimination and systemic racism with real, concrete actions. ਤੇ ਇਸ ਤੋਂ ਬਾਅਦ ਲਗਭਗ 751 ਨਿਸ਼ਾਨ ਰਹਿਤ ਕਬਰਾਂ, ਜਿਨ੍ਹਾਂ ਵਿੱਚ ਕੁਝ ਫਰਸਟ ਨੇਸ਼ਨ ਬੱਚਿਆਂ ਦੀਆਂ ਵੀ ਮੰਨੀਆਂ ਜਾਂਦੀਆਂ ਨੇ, ਬ੍ਰਿਟਿਸ਼ ਕੋਲੰਬੀਆ ਵਿੱਚ ਇਸੇ ਤਰ੍ਹਾਂ ਦੀ ਖੋਜ ਤੋਂ ਕੁਝ ਹਫ਼ਤਿਆਂ ਬਾਅਦ ਹੀ ਸਸਕੈਚੇਵਨ ਸੂਬੇ ਵਿੱਚ ਲੱਭੀਆਂ ਗਈਆਂ ਸੀ, ਜਿਸ ਨਾਲ ਦੇਸ਼ ਦੇ ਬਸਤੀਵਾਦ ਅਤੀਤ ਬਾਰੇ ਤਾਜ਼ਾ ਹਿਸਾਬ ਲਗਾਇਆ ਜਾ ਸਕਦਾ ਹੈ। ਕਬਰਾਂ ਰੋਮਨ ਕੈਥੋਲਿਕ ਮੈਰੀਵਾਲ ਰਿਹਾਇਸ਼ੀ ਸਕੂਲ ਦੀ ਸਾਈਟ ਤੇ ਪਾਈਆਂ ਗਈਆਂ ਸੀ ਤੇ ਕਾਉਸੈਸਿਸ ਫਰਸਟ ਨੇਸ਼ਨ ਦੇ ਚੀਫ ਕੈਡਮਸ ਨੇ ਪੌਪ ਤੇ ਚਰਚ ਤੋਂ ਮੁਆਫੀ ਦੀ ਮੰਗ ਵੀ ਕੀਤੀ ਹੈ। There are 751 flags when you look at it. These that lay here are 1 meter by 1 meter apart in some cases. We cannot affirm that they are all children. The Roman Catholic Church overseen the gravesite. The Pope needs to apologize for what has happened to the Maryville Residential School. Impact on Cowes First Nation survivors and descendants. ਤੇ ਬੀਤੇ ਦਿਨੀ ਹੀ BC ਦੇ ਕੈਮਲੂਪਸ ਨਾਲ ਸੰਬੰਧਿਤ ਮੂਲ ਬਾਸ਼ਿੰਦਿਆਂ ਦੇ ਵੱਲੋਂ ਇੱਕ ਹੋਰ ਰਿਹਾਇਸ਼ੀ ਸਕੂਲ ਦਾ ਭੇਤ ਖੋਲ੍ਹਣ ਦਾ ਐਲਾਨ ਕੀਤਾ ਗਿਆ ਸੀ। ਇਸ ਤੋਂ ਪਹਿਲਾਂ BC ਦੇ ਕੈਮਲੂਪਸ ਤੇ ਸਸਕੈਚੇਵਨ ਵਿਖੇ ਸੈਂਕੜੇ ਬੱਚਿਆਂ ਦੀਆਂ ਕਬਰਾਂ ਮੌਜੂਦ ਹੋਣ ਦੀ ਗੱਲ ਸਾਹਮਣੇ ਆ ਚੁੱਕੀ ਹੈ, ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ। ਪੈਨੇਲੈਕੁਇਟ ਕਬੀਲੇ ਦੀ ਮੁਖੀ ਜੋਆਨ ਬਰਾਊਨ ਨੇ ਕਿਹਾ ਕਿ ਨਸਲਖੁਸ਼ੀ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵਰਗੀਆਂ ਘਿਨੌਣੀਆਂ ਹਕੀਕਤਾਂ ਨੂੰ ਬਰਦਾਸ਼ਤ ਕਰਨਾ ਅਸੰਭਵ ਹੈ। ਜ਼ਖਮਾਂ ਤੇ ਮੱਲਮ ਲਗਾਉਣ ਦੇ ਨਾਲ ਇਹ ਸਮੇਂ ਦੇ ਨਾਲ ਭਰ ਜਾਂਦੇ ਆ, ਪਰ ਕਈ ਵਾਰ ਦੁੱਖ ਇੰਨਾ ਜ਼ਿਆਦਾ ਡੂੰਘਾ ਹੁੰਦਾ ਹੈ
ਕਿ ਜ਼ਖਮਾਂ ਨੂੰ ਭਰਨਾ ਮੁਸ਼ਕਿਲ ਹੋ ਜਾਂਦਾ ਹੈ। ਜੋਆਨ ਬਰਾਊਨ ਨੇ ਬੱਚਿਆਂ ਦੀ ਯਾਦ ਵਿੱਚ ਚੈਮਾਈਨਸ ਵਿਖੇ 2 ਅਗਸਤ ਨੂੰ ਸ਼ਰਧਾਂਜਲੀ ਮਾਰਚ ਕੱਢਣ ਦਾ ਵੀ ਐਲਾਨ ਕੀਤਾ, ਜਿਸ ਵਿੱਚ ਉਹਨਾਂ ਵਿਦਿਆਰਥੀਆਂ ਨੂੰ ਯਾਦ ਕੀਤਾ ਜਾਵੇਗਾ ਜਿਨ੍ਹਾਂ ਨੂੰ ਕੂਪਰ ਆਈਲੈਂਡ ਰੈਜ਼ੀਡੈਂਸ਼ੀਅਲ ਸਕੂਲ ਵਿੱਚ ਦਾਖਲਾ ਲੈਣ ਲਈ ਮਜਬੂਰ ਕੀਤਾ ਗਿਆ ਸੀ ਤੇ ਆਖਿਰਕਾਰ ਇਹਨਾਂ ਵਿੱਚੋਂ ਕਈ ਭੇਦ ਭਰੀ ਹਾਲਤ ਵਿੱਚ ਲਾਪਤਾ ਹੋ ਗਏ। I think it's important for non-Indigenous Canadians to know that as much as there is very real grief at the news of the discovery of these hundreds of unmarked graves, that there is trauma and triggering and anguish in families who are hearing this news, it is not exactly news for Indigenous peoples that thousands of kids went away to residential schools and never came home. That has been known for a long time by Indigenous Canadians. And that intergenerational trauma and loss is part of the story that explains why Indigenous peoples are facing so many struggles today. ਇਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਫਿਰ ਤੋਂ ਮੁਆਫੀ ਦੀ ਮੰਗ ਕੀਤੀ ਹੈ। ਮੂਲ ਬਾਸ਼ਿੰਦਿਆਂ ਦੀਆਂ ਕਬਰਾਂ ਮਿਲਣ ਦਾ ਸਿਲਸਿਲਾ ਜਾਰੀ ਹੈ ਤੇ ਕੈਥੋਲਿਕ ਚਰਚ ਇਸ ਬਾਰੇ ਮੁਆਫੀ ਮੰਗਣ ਨੂੰ ਤਿਆਰ ਨਹੀਂ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਪਿਛਲੇ ਦਿਨੀ ਪੋਪ ਫ੍ਰਾਂਸਿਸ ਨੂੰ ਕੈਨੇਡਾ ਆਉਣ ਅਤੇ ਮੂਲ ਬਾਸ਼ਿੰਦਿਆਂ ਦੇ ਬੱਚਿਆਂ ਨਾਲ ਵਾਪਰੇ ਘਟਨਾਕ੍ਰਮ ਲਈ ਮੁਆਫੀ ਮੰਗਣ ਦੀ ਅਪੀਲ ਕੀਤੀ ਗਈ ਸੀ। ਜਸਟਿਨ ਟਰੂਡੋ ਨੇ ਉਹਨਾਂ ਦੇ ਲਿਬਰਲਜ਼ ਨੂੰ ਰਿਹਾਇਸ਼ੀ ਸਕੂਲਾਂ ਵਿੱਚ ਦੇਸੀ ਬੱਚਿਆਂ ਦੀ ਮੌਤ ਦੀ ਮੁਕੰਮਲ ਜਨਤਕ ਤੇ ਸੁਤੰਤਰ ਜਾਂਚ ਦੇ ਲਈ ਅਤੇ ਬਿਹਤਰ ਫੈਡਰਲ ਸਰੋਤਾਂ ਦੀ ਨਿਸ਼ਾਨਦੇਹੀ ਕਰਨ ਵਾਲੇ ਸਥਾਨਾਂ ਨੂੰ ਬੇਨਕਾਬ ਕਰਨ ਵਿੱਚ ਸਹਾਇਤਾ ਲਈ ਭਾਰੀ ਮੰਗਾਂ ਦਾ ਸਾਹਮਣਾ ਕਰਨਾ ਪੈ ਰਿਹਾ। ਟਰੂਡੋ ਨੇ ਕਿਹਾ ਕਿ ਉਹ ਇੱਕ ਦਰਦਨਾਕ ਸਰਕਾਰੀ ਨੀਤੀ ਸੀ ਜੋ ਕਈ ਦਹਾਕਿਆਂ ਤੱਕ ਕੈਨੇਡਾ ਦੀ ਸੱਚਾਈ ਸੀ ਅਤੇ ਅੱਜ ਕੈਨੇਡਾ ਦੇ ਲੋਕ ਇਸ ਤੋਂ ਡਰੇ ਹੋਏ ਤੇ ਸ਼ਰਮਿੰਦਾ ਹਨ ਕਿ ਸਾਡੇ ਦੇਸ਼ ਵਿੱਚ ਅਜਿਹਾ ਹੁੰਦਾ ਸੀ। ਟਰੂਡੋ ਦਾ ਕਹਿਣਾ ਹੈ ਕਿ ਉਹ ਫਰਸਟ ਨੇਸ਼ਨ ਲੀਡਰਸ਼ਿਪ ਦਾ ਆਦਰ ਕਰਨਾ ਚਾਹੁੰਦੇ ਨੇ ਅਤੇ ਸੱਚਾਈ ਦੀ ਭਾਲ ਵਿੱਚ ਅੱਗੇ ਵਧਣ ਲਈ ਉਹਨਾਂ ਦੀ ਅਗਵਾਈ ਵੀ ਕਰਨਾ ਚਾਹੁੰਦੇ ਨੇ, ਪਰ ਉਹਨਾਂ ਵਿੱਚੋਂ ਬਹੁਤ ਸਾਰੇ ਨੇਤਾ ਕਹਿੰਦੇ ਨੇ ਕਿ ਇੱਕ ਪੂਰੀ ਜਨਤਕ ਜਾਂਚ ਦੀ ਲੋੜ ਹੈ। Challenges around culture and language and identity, challenges around homelessness and incarceration and lack of economic opportunity, because the trauma of the past echoes very much today. So I understand Canadians are all surprised and shocked at this news, and we should be. It is horrifying news. But it is not exactly news. Yes, we have launched all of our efforts from the federal side to be there to support in the search, in the identification, in the next steps necessary. My commitment to Chief Delorme, to Chief Cameron, to Perry Bellegarde, and to leaders of the Indigenous communities across this country is that we will be there with them every step of the way as needed, and not needed by us, needed by them, to get the closure, the healing necessary to be able to continue to work together on the range of challenges faced by Indigenous peoples. ਤੇ ਜਨਤਕ ਜਾਂਚ ਦੀਆਂ ਮੰਗਾਂ ਦੇ ਵਿਚਕਾਰ ਐਨਡੀਪੀ ਦੇ ਨੇਤਾ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਕੈਨੇਡੀਅਨਸ ਨੂੰ ਸਵਦੇਸ਼ੀ ਸਦਮੇ ਪ੍ਰਤੀ ਵਿਵੇਕਸ਼ੀਲ ਬਣਨ ਤੋਂ ਰੋਕਣ ਦੀ ਜ਼ਰੂਰਤ ਹੈ। ਜਦੋਂ ਕਾਊਸਸ ਫਰਸਟ ਨੇਸ਼ਨ ਨੇ ਐਲਾਨ ਕੀਤਾ ਕਿ ਉਹਨਾਂ ਨੂੰ ਦੱਖਣ ਪੂਰਬੀ ਸਸਕੈਚੇਵਨ ਦੇ ਇੱਕ ਸਾਬਕਾ ਰਿਹਾਇਸ਼ੀ ਸਕੂਲ ਦੀ ਜਗ੍ਹਾ ਤੇ 751 ਨਿਸ਼ਾਨ ਰਹਿਤ ਕਬਰਾਂ ਮਿਲੀਆਂ। ਸਿੰਘ ਸੰਘੀ ਸਰਕਾਰ ਨੂੰ ਵਧੇਰੇ ਖੋਜ ਯਤਨਾਂ ਲਈ ਫੰਡ ਦੇਣ, ਸੱਚ ਅਤੇ ਮੇਲ ਮਿਲਾਪ ਕਮਿਸ਼ਨ ਦੀਆਂ ਮੰਗਾਂ ਨੂੰ ਅਮਲ ਵਿੱਚ ਲਿਆਉਣ ਦੀ ਮੰਗ ਕਰ ਰਹੇ ਨੇ। We were all shocked and just reeling from the discovery of 215 kids in Kamloops. And at the time, Indigenous leaders told us that this was not going to be the last discovery, that there were going to be additional discoveries. And while we were reeling from that horrific discovery of what it meant for 215 kids to be stripped from their parents, stripped of their language, their identity, and then to be stripped of their lives in what I find really difficult to call schools, but these residential institutions that were designed to kill Indigenous people. But we knew there were going to be additional discoveries. And we wanted to make sure that Indigenous communities were partnered with and were supported if they made that choice to
to see if there was additional burial sites anywhere across the country. Well, now we've just learned of an additional discovery in Saskatchewan. And it sounds like this could be hundreds of kids found in unmarked graves. And I think about what that means. Like when we think about the school, I think about the school that I went to, the grade school I went to in Windsor. There are no burial sites on schools. That is not a normal thing. That should not be something that gets normal. And I'm worried that we might become desensitized when we see additional discoveries and we stop reeling from the impact. We have to realize these are little babies. These are kids. These are children that were stolen from their homes and then they were killed in these institutions. And that was the plan. And we have to move beyond just condolences. We will take the time to mourn and we should mourn, but we have to demand more, particularly from our federal government. And that's why we're saying that it is not good enough for Justin Trudeau to say that he is expressing condolences when he is still fighting Indigenous kids in court. That is the same unbroken legacy. Residential institutions where kids were sent and killed, and then Indigenous child welfare was so recklessly and willfully discriminating kids that they were underfunded and kids were killed. Kids died. So we need to stop. This Liberal government needs to stop taking kids to court. It needs to implement the Truth and Reconciliation calls to action. It needs to properly fund and resource all survivors and communities that have been impacted by the trauma of residential institutions. ਜਿਵੇਂ ਤੁਹਾਨੂੰ ਯਾਦ ਹੋਣਾ ਹੈ ਕਿ ਸਭ ਤੋਂ ਪਹਿਲਾਂ ਬ੍ਰਿਟਿਸ਼ ਕੋਲੰਬੀਆ ਵਿੱਚ ਕੈਮਲੂਪਸ ਦੇ ਵਿਖੇ ਇੱਕ ਪੁਰਾਣੇ ਰੈਜ਼ੀਡੈਂਸ਼ੀਅਲ ਸਕੂਲ ਦੀ ਇਮਾਰਤ ਦੇ ਹਾਤੇ ਦੇ ਵਿੱਚੋਂ 215 ਬੱਚਿਆਂ ਦੇ ਪਾਰਥਿਕ ਸਰੀਰਾਂ ਦੇ ਅੰਸ਼ ਲੱਭਣ ਦੀ ਦੁਖਦਾਈ ਘਟਨਾ ਸਾਹਮਣੇ ਆਈ ਸੀ ਤੇ ਇਸ ਨਾਲ 19ਵੀਂ ਸਦੀ ਤੋਂ ਲੈ ਕੇ 1970ਵਿਆਂ ਤੱਕ ਵਾਪਰਦੇ ਰਹੇ ਘਿਨੌਣੇ ਤੇ ਕੌੜੇ ਸੱਚ ਨੇ ਸਮੁੱਚੇ ਕੈਨੇਡਾ ਵਾਸੀਆਂ ਦੀਆਂ ਆਤਮਾਵਾਂ ਨੂੰ ਝੰਜੋੜ ਕੇ ਰੱਖ ਦਿੱਤਾ। ਹਿਸਟਰੀ ਤੇ ਨਜ਼ਰ ਮਾਰੀਏ ਤਾਂ ਰੈਜ਼ੀਡੈਂਸ਼ੀਅਲ ਸਕੂਲਾਂ ਵਿੱਚ ਮੂਲ ਵਾਸੀ ਕੈਨੇਡੀਅਨਸ ਦੇ ਲੱਖਾਂ ਬੱਚਿਆਂ ਨੂੰ ਜਬਰੀ ਸਰਕਾਰੀ ਹੁਕਮਾਂ ਉੱਤੇ ਚੁੱਕ ਕੇ ਲਿਆਂਦਾ ਜਾਂਦਾ ਸੀ ਤਾਂ ਜੋ ਉਹ ਆਪਣੇ ਤਹਿਜੀਬ, ਧਰਮ ਤੇ ਸੱਭਿਆਚਾਰ ਭੁੱਲ ਕੇ ਇੱਕ ਨਵਾਂ ਧਰਮ, ਨਵਾਂ ਸੱਭਿਆਚਾਰ ਤੇ ਨਵੀਂ ਭਾਸ਼ਾ ਦੇ ਧਾਰਨੀ ਬਣ ਜਾਣ। ਇਸ ਗੈਰ ਕੁਦਰਤੀ ਕਾਰੇ ਨੂੰ ਸਰਕਾਰਾਂ ਵੱਲੋਂ ਅਮਲੀ ਜਾਮਾਂ, ਚਰਚਾਂ ਅਤੇ ਵਿਦਿਅਕ ਸੰਸਥਾਵਾਂ ਦੇ ਸਹਿਯੋਗ ਨਾਲ ਪਹਿਨਾਇਆ ਗਿਆ। ਇਹ ਕੌੜਾ ਸੱਚ ਹੈ ਕਿ ਵੱਖ-ਵੱਖ ਸਮੇਂ ਉੱਤੇ ਕੈਨੇਡਾ ਦੇ ਅਸਲੀ ਧੀਆਂ ਪੁੱਤਰ ਭਾਵ ਮੂਲ ਵਾਸੀਆਂ ਦੀ ਹਰ ਪੱਖ ਤੋਂ ਨਸਲਕੁਸ਼ੀ ਹੁੰਦੀ ਰਹੀ ਹੈ। ਇਸ ਵਿੱਚ ਬੱਚਿਆਂ ਦੇ ਸੁਧਾਰ ਦੇ ਨਾਮ ਉੱਤੇ ਨਸਲਕੁਸ਼ੀ ਤੋਂ ਲੈ ਕੇ ਉਹਨਾਂ ਦੇ ਸੱਭਿਆਚਾਰ ਦਾ ਖੁਰਾ ਖੋਜ ਮਿਟਾਉਣਾ ਸ਼ਾਮਿਲ ਹੈ। ਕੈਨੇਡੀਅਨ ਸੈਨੇਟ ਦੀ ਇੱਕ ਨਵੀਂ ਰਿਪੋਰਟ ਵੀ ਜਾਰੀ ਕੀਤੀ ਗਈ ਹੈ ਤੇ ਰਿਪੋਰਟ ਦੇ ਮੁਤਾਬਿਕ ਮੂਲਵਾਸੀ ਔਰਤਾਂ ਦੀਆਂ ਕੁੱਖਾਂ ਨੂੰ ਨਿਰਸ਼ਕਤੀ ਕਰਨਾ ਯਾਨੀ ਕਿ ਸਟੇਰਿਲਾਈਜ਼ੇਸ਼ਨ ਬੀਤੇ ਦੀ ਗੱਲ ਨਹੀਂ, ਸਗੋਂ ਇਹ ਵਰਤਾਰਾ ਅੱਜ ਵੀ ਜਾਰੀ ਹੈ। ਰਿਪੋਰਟ ਇਹ ਨਹੀਂ ਦੱਸ ਸਕੀ ਕਿ ਕਿੰਨੀਆਂ ਔਰਤਾਂ ਨੂੰ ਆਪਣੀਆਂ ਕੁੱਖਾਂ ਖਤਮ ਕਰਨ ਦਾ ਦੁਖਾਂਤ ਹੰਢਾਉਣਾ ਪਿਆ। ਅੱਜ ਤੱਕ ਕੋਈ ਅਜਿਹੀ ਜਾਂਚ ਵੀ ਨਹੀਂ ਹੋ ਸਕੀ ਜਿਸ ਨਾਲ ਮੂਲ ਵਾਸੀਆਂ ਨੂੰ ਪਹੁੰਚਾਏ ਗਏ ਨੁਕਸਾਨ ਦਾ ਸਹੀ ਅੰਦਾਜ਼ਾ ਲਗਾਇਆ ਗਿਆ ਹੋਵੇ। ਇਕੱਲਾ ਕੈਨੇਡਾ ਨਹੀਂ, ਮੂਲ ਵਾਸੀਆਂ ਉੱਤੇ ਅਤਿਆਚਾਰ ਅਮਰੀਕਾ, ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵਿੱਚ ਵੀ ਹੁੰਦੇ ਰਹੇ ਨੇ ਤੇ ਅੱਜ ਵੀ ਹੋ ਰਹੇ ਨੇ। ਮਿਸਾਲ ਵਜੋਂ ਅਮਰੀਕਾ ਦੇ ਵਿੱਚ ਨਵੇਂ ਆਏ ਯੂਰਪੀਅਨ ਹੁਕਮਰਾਨਾਂ ਨੇ ਅਮਰੀਕਨ ਮੂਲ ਵਾਸੀਆਂ ਉੱਤੇ 1500 ਤੋਂ ਵੱਧ ਹਮਲੇ ਕੀਤੇ ਤਾਂ ਜੋ ਉਹਨਾਂ ਦਾ ਆਪਣੀ ਧਰਤੀ ਨਾਲ ਸੰਬੰਧ ਖਤਮ ਕੀਤਾ ਜਾ ਸਕੇ। ਜਦੋਂ 1492 ਵਿੱਚ ਕੋਲੰਬਸ ਨੇ ਨਾਰਥ ਅਮਰੀਕਾ ਵਿੱਚ ਪੈਰ ਪਾਇਆ ਸੀ, ਉਸ ਵੇਲੇ ਮੂਲ ਵਾਸੀਆਂ ਦੀ ਜਨਸੰਖਿਆ 1.5 ਕਰੋੜ ਸੀ। 19ਵੀਂ ਸਦੀ ਦੇ ਆਖਿਰ ਤੱਕ ਇਨ੍ਹਾਂ ਮਜਲੂਮਾਂ ਦੀ ਗਿਣਤੀ ਸਿਰਫ 2,38,000 ਰਹਿ ਗਈ ਸੀ। ਕਿੱਥੇ ਗਏ ਇੰਨੀ ਵੱਡੀ ਗਿਣਤੀ, ਇੰਨੀ ਵੱਡੀ ਤਾਦਾਦ ਵਿੱਚ ਧਰਤੀ ਦੇ ਜਾਏ? ਕੈਨੇਡਾ ਵਿੱਚ ਮੂਲ ਵਾਸੀਆਂ ਕੋਲੋਂ ਉਹਨਾਂ ਦੀ 98% ਧਰਤੀ ਖੋਈ ਜਾ ਚੁੱਕੀ ਹੈ। ਇੱਕ ਹੋਰ ਸੱਚ ਵੀ ਸਾਹਮਣੇ ਆਇਆ ਹੈ। ਕੈਨੇਡਾ ਦੇ ਮੂਲ ਵਾਸੀ ਬੱਚਿਆਂ ਨੂੰ ਵਿਗਿਆਨਿਕ ਅਧਿਐਨ ਲਈ ਪ੍ਰਯੋਗਸ਼ਾਲਾ ਦੇ ਚੂਹਿਆਂ ਦੇ ਵਾਂਗ ਇਸਤੇਮਾਲ ਕੀਤਾ ਜਾਂਦਾ ਗਿਆ। ਇਸ ਸੱਚ ਦਾ ਉਦੋਂ ਪਤਾ ਚੱਲਿਆ ਜਦੋਂ ਕੈਨੇਡਾ ਦੇ ਇੱਕ ਤੋਂ ਬਾਅਦ ਇੱਕ ਰਿਹਾਇਸ਼ੀ ਸਕੂਲਾਂ ਦੀਆਂ ਸਮੂਹਿਕ ਕਬਰਾਂ ਤੇ ਬੱਚਿਆਂ ਦੇ ਪਿੰਜਰਾਂ ਨੇ ਉਸ ਕਹਿਰ ਤੇ ਰੌਸ਼ਨੀ ਪਾਈ। ਇਹ ਕਹਿਰ ਬਸਤੀਵਾਦੀਆਂ ਨੇ ਉਥੋਂ ਦੇ ਰਿਹਾਇਸ਼ੀ ਸਕੂਲ ਸਿਸਟਮ ਜ਼ਰੀਏ ਮੂਲ ਨਿਵਾਸੀ ਬੱਚਿਆਂ ਉੱਪਰ ਢਾਇਆ ਸੀ। ਖੁਰਾਕ, ਮੂਲ ਨਿਵਾਸ, ਸਿਹਤ ਅਤੇ ਕੈਨੇਡਾ ਦੇ ਬਸਤੀਵਾਦੀ ਸਿਆਸਤ ਦੇ ਇਤਿਹਾਸਕਾਰ ਇਆਨ ਮੈਜਟੇ ਨੇ ਕਿਹਾ ਕਿ ਸਾਲ 1942 ਤੋਂ 1952 ਦੇ ਦੌਰਾਨ ਕੈਨੇਡਾ ਦੇ ਉੱਗੇ ਪੋਸ਼ਣ ਵਿਗਿਆਨੀਆਂ ਨੇ 1300 ਮੂਲ ਨਿਵਾਸੀਆਂ ਜਿਨ੍ਹਾਂ ਵਿੱਚੋਂ 1000 ਬੱਚੇ ਸਨ ਜਿਨ੍ਹਾਂ ਉੱਪਰ ਬਹੁਤ ਹੀ ਅਨੈਤਿਕ ਤਜਰਬੇ ਕੀਤੇ ਗਏ ਸਨ। ਤਜਰਬਿਆਂ ਵਿੱਚ ਸ਼ਾਮਿਲ ਲੋਕਾਂ, ਬੱਚਿਆਂ ਵਿੱਚੋਂ ਕਈ ਬਸਤੀਵਾਦੀ ਸਰਕਾਰ ਦੀਆਂ ਨੀਤੀਆਂ ਅਤੇ ਰਿਹਾਇਸ਼ੀ ਸਕੂਲਾਂ ਦੀ ਦਸ਼ਾ ਦੇ ਕਾਰਨ ਪਹਿਲਾਂ ਹੀ ਕੁਪੋਸ਼ਣ ਦੇ ਸ਼ਿਕਾਰ ਸਨ।
ਤੇ ਇਸ ਤੋਂ ਬਾਅਦ 2015 ਦੇ ਵਿੱਚ ਟਰੁਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਨੇ 94 ਸਿਫਾਰਸ਼ਾਂ ਕੀਤੀਆਂ ਸਨ, ਪਰ ਉਸ ਕਮਿਸ਼ਨ ਦੀ ਜਾਂਚ ਦਾ ਦਾਇਰਾ ਹੀ ਬਹੁਤ ਤੰਗ ਰੱਖਿਆ ਗਿਆ। ਸਟੀਫਨ ਹਾਰਪਰ ਸਰਕਾਰ ਨੇ ਕਮਿਸ਼ਨ ਨੂੰ ਉਹ ਦਸਤਾਵੇਜ਼ ਹੀ ਨਹੀਂ ਦਿੱਤੇ ਸੀ ਜਿਹੜੇ ਜਾਂਚ ਦੇ ਲਈ ਜ਼ਰੂਰੀ ਸਨ। ਇੱਥੇ ਤੱਕ ਕਿ ਕਮਿਸ਼ਨ ਦੇ ਮੈਂਬਰਾਂ ਨੂੰ ਪ੍ਰਧਾਨ ਮੰਤਰੀ ਜਾਂ ਹੋਰ ਅਧਿਕਾਰੀਆਂ ਨਾਲ ਮੁਲਾਕਾਤ ਕਰਨ ਦਾ ਵਕਤ ਵੀ ਨਹੀਂ ਸੀ ਦਿੱਤਾ ਗਿਆ। ਲਿਬਰਲ ਸਰਕਾਰ ਆਉਣ ਉੱਤੇ ਆਸ ਦੀ ਕਿਰਨ ਜਾਗੀ ਸੀ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਰਿਪੋਰਟ ਜਾਰੀ ਹੋਣ ਵੇਲੇ ਅੱਖਾਂ ਵਿੱਚ ਹੰਝੂ ਲਿਆ ਕੇ ਸਾਰੀਆਂ ਦੀਆਂ ਸਾਰੀਆਂ 94 ਸਿਫਾਰਸ਼ਾਂ ਲਾਗੂ ਕਰਨ ਦਾ ਵਾਅਦਾ ਕੀਤਾ। ਉਸ ਤੋਂ ਬਾਅਦ ਵਾਅਦਾ ਖਿਲਾਫੀ ਦਾ ਇੱਕ ਲੰਮਾ ਦੌਰ ਚੱਲ ਪਿਆ, ਜਿਸ ਵਿੱਚ ਮੂਲਵਾਸੀ ਲਿਬਰਲ ਮੰਤਰੀ ਜੋਡੀ ਵਿਲਸਨ ਦਾ ਕਿੱਸਾ ਸ਼ਾਮਿਲ ਰੱਖਿਆ ਵੀ ਜਾ ਸਕਦਾ ਅਤੇ ਨਹੀਂ ਵੀ। ਗੁਆਚੀਆਂ ਮੂਲਵਾਸੀ ਔਰਤਾਂ ਬਾਰੇ 4 ਸਾਲਾਂ ਬਾਅਦ 2019 ਦੇ ਵਿੱਚ ਰਿਪੋਰਟ ਜਾਰੀ ਕੀਤੀ ਗਈ ਤੇ ਹੁਣ ਬੱਚਿਆਂ ਦੇ ਮਿਲੇ ਸਰੀਰਕ ਅੰਸ਼ਾਂ ਦੀ ਖਬਰ ਤੋਂ ਬਾਅਦ $2 ਬਿਲੀਅਨ ਤੋਂ ਵੱਧ ਦੀ ਯੋਜਨਾ ਦਾ ਤੁਰੰਤ ਐਲਾਨ ਕੀਤਾ ਗਿਆ। ਬਹੁਤ ਗਿਣਤੀ ਮੂਲਵਾਸੀ ਆਗੂ ਇਹ ਯੋਜਨਾ ਤੋਂ ਖੁਸ਼ ਨਹੀਂ। ਉਧਰ ਕੈਨੇਡੀਅਨ ਸਰਕਾਰ ਨੇ ਕਿਹਾ ਕਿ ਉਹ ਦੇਸ਼ ਭਰ ਦੇ ਸਵਦੇਸ਼ੀ ਭਾਈਚਾਰਿਆਂ ਦੇ ਵਿੱਚ ਨਿਸ਼ਾਨ ਰਹਿਤ ਕਬਰਾਂ ਬਾਰੇ ਹੋਰ ਪੜਤਾਲ ਕਰਨ ਦੇ ਲਈ ਫੰਡ ਮੁਹੱਈਆ ਕਰਵਾਵੇਗੀ, ਪਰ ਇਸ ਨੂੰ ਜਲਦ ਅਜਿਹਾ ਨਾ ਕਰਨ ਲਈ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ। ਅੰਤ ਵਿੱਚ ਅਸੀਂ ਇਹੀ ਆਖ ਸਕਦੇ ਹਾਂ ਕਿ ਸਾਡੀਆਂ ਸਾਰਿਆਂ ਦੀਆਂ ਭਾਵਨਾਵਾਂ, ਅਰਦਾਸਾਂ ਮੂਲਵਾਸੀ ਲੋਕਾਂ ਦੇ ਨਾਲ ਨੇ ਅਤੇ ਕਿਸੇ ਵੀ ਕਮਿਊਨਿਟੀ ਦੇ ਲਈ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਨਸਲ ਖੁਸ਼ੀ ਤੋਂ ਘੱਟ ਨਹੀਂ। ਇਹ ਮਨੁੱਖਤਾ ਲਈ ਬਹੁਤ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਕੈਨੇਡਾ ਸਰਕਾਰ ਵੱਲੋਂ ਮੂਲ ਨਿਵਾਸੀ ਭਾਈਚਾਰੇ ਤੋਂ ਵਾਰ-ਵਾਰ ਮੁਆਫੀ ਮੰਗੀ ਗਈ ਹੈ ਤੇ ਕੈਥੋਲਿਕ ਚਰਚ ਮੁਖੀ ਪੌਪ ਨੂੰ ਇਹਨਾਂ ਜ਼ੁਲਮਾਂ ਦੀ ਜ਼ਿੰਮੇਵਾਰੀ ਲੈ ਕੇ ਮੁਆਫੀ ਮੰਗਣ ਦੀ ਅਪੀਲ ਕੀਤੀ ਗਈ ਹੈ। ਹਰ ਕੋਈ ਕੈਨੇਡਾ ਦੇ ਕੈਥੋਲਿਕ ਚਰਚ ਅਤੇ ਪੌਪ ਤੋਂ ਚਰਚ ਵੱਲੋਂ ਕੀਤੇ ਗਏ ਜ਼ੁਲਮ ਦੀ ਜ਼ਿੰਮੇਵਾਰੀ ਲੈ ਕੇ ਮੁਆਫੀ ਦੀ ਮੰਗ ਕਰ ਰਿਹਾ ਹੈ। ਅਸੀਂ ਸਮਝਦੇ ਹਾਂ ਕਿ ਮੁਆਫੀ ਮੰਗ ਲੈਣਾ ਹੀ ਕਾਫੀ ਨਹੀਂ, ਸਗੋਂ ਚਰਚ ਦੇ ਵੱਲੋਂ ਅਜੇ ਵੀ ਪੱਛਮੀ ਸਰਮਾਏਦਾਰ ਸਰਕਾਰਾਂ ਨਾਲ ਰਲ ਕੇ ਗਰੀਬ, ਪਛੜੇ ਤੇ ਆਦੀਵਾਸੀ ਲੋਕਾਂ ਅਤੇ ਦੇਸ਼ਾਂ ਵਿੱਚ ਧੱਕੇ ਅਤੇ ਲਾਲਚ ਨਾਲ ਕੀਤੇ ਜਾ ਰਹੇ ਧਰਮ ਪਰਿਵਰਤਨ, ਉਜਾੜੇ ਜਾ ਰਹੇ ਕਲਚਰ ਤੇ ਲੁੱਟੇ ਜਾ ਰਹੇ ਕੁਦਰਤੀ ਸੋਮਿਆਂ ਦੀ ਨੀਤੀ ਬੰਦ ਕੀਤੀ ਜਾਵੇ, ਤਾਂ ਹੀ ਅਜਿਹੀਆਂ ਮੁਆਫੀਆਂ ਸਾਰਥਕ ਹੋ ਸਕਦੀਆਂ। ਧੰਨਵਾਦ।